ਮੋਦੀ ਸਰਕਾਰ ਮੋਦੀ ਸਰਕਾਰ ਮੁਰਦਾਬਾਦ ਬਹੁਤ ਧੰਨਵਾਦ ਅਗਲੀ ਗੱਲ ਸਟੇਡੀਅਮ ਦੇ ਸਾਹਮਣੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਮੋਰਚੇ ਨੇ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਹੈ ਜਿੱਥੇ ਕਿ ਸਵੇਰ ਦੇ ਡਰੋਨ ਦੇ ਜ਼ਰੀਏ ਉੱਤੋਂ ਜਿਹੜੇ ਅਥਰੂਆਂ ਵਾਲੇ ਗੋਲੇ ਸੁੱਟ ਰਹੀ ਸੀਗੀ ਸਰਕਾਰ CRPF ਵੱਲੋਂ ਸੁੱਟੇ ਜਾ ਰਹੇ ਸੀ ਅਤੇ ਪਤੰਗਬਾਜ਼ ਜਿਹੜੇ ਇੱਥੇ ਨੌਜਵਾਨ ਮੁੰਡੇ ਜਿਹੜੇ ਬਹੁਤ ਸੋਹਣਾ ਪਤੰਗ ਚਲਾਉਂਦੇ ਆ ਅਤੇ ਇਹਨਾਂ ਨੇ ਪੇਚਾ ਪਾ ਕੇ ਡਰੋਨ ਦੇ ਨਾਲ ਉਹ ਡਰੋਨ ਨੂੰ ਜਿਹੜਾ ਉਹ ਥੱਲੇ ਉਤਾਰ ਦਿੱਤਾ। ਰਣਜੋਤ, ਬੜੀ ਵੱਡੀ ਕਾਮਯਾਬੀ ਹੋ ਗਈ ਆ, ਡਰੋਨ ਹੀ ਥੱਲੇ ਲਾਤਾ। ਵੇਖੋ, ਇਹ ਸਰਕਾਰਾਂ ਨੂੰ ਸਮਝਣਾ ਚਾਹੀਦਾ ਵੀ ਇਹ ਨਥੇ ਬੰਦੇ ਆ, ਜੇ ਇੱਕ ਪਤੰਗ ਦੇ ਨਾਲ ਇਹਨਾਂ ਦਾ ਡਰੋਨ ਲਾ ਸਕਦੇ ਆ ਤਾਂ ਇਹ ਤਾਂ ਹੱਥੋਂ ਹੱਥੀ ਪੈ ਗਈ ਤਾਂ ਅੱਧੇ ਘੰਟੇ ਦਾ ਕੰਮ ਆ। ਇਹ ਸਾਡੇ ਲੀਡਰ ਹੀ ਜਿਹੜੇ ਆ ਇਹ ਅਜੇ ਕਹਿੰਦੇ ਵੀ ਸ਼ਾਂਤੀ ਬਣਾ ਕੇ ਰੱਖੋ, ਮੀਟਿੰਗਾਂ ਚੱਲ ਰਹੀਆਂ, ਕੀ ਪਤਾ ਸਰਕਾਰ ਮੰਨ ਜੇ। ਜੇ ਨਹੀਂ ਮੰਨਦੀ ਤਾਂ ਸਰਕਾਰ ਨੂੰ ਸਬਕ ਲੈਣਾ ਚਾਹੀਦਾ। ਐਡੇ ਵੱਡੇ ਗੋਲੇ ਚਲਾ ਰਹੇ ਨੇ, ਕੱਲ੍ਹ ਦੇ ਘੱਟੋ ਘੱਟ ਕੱਲ੍ਹ 10,000 ਤੋਂ ਵੱਧ ਇਹਨਾਂ ਨੇ ਗੋਲਾ ਚਲਾਇਆ, ਸਾਰੀ ਰਾਤ ਚੱਲਦਾ ਰਿਹਾ, ਸਵੇਰ ਤੋਂ 8 ਵਜੇ ਤੋਂ ਲੈ ਕੇ ਹੁਣ ਤੱਕ ਗੋਲੇ ਚੱਲ ਰਹੇ ਆ। ਜਿਹੜਾ ਡਰੋਨ ਸੀਗਾ ਆਉਂਦਾ ਸੀ ਜਿੱਥੇ ਉੱਤੋਂ ਕੈਮਰੇ ਨਾਲ ਵੇਖਦੇ, ਜਿੱਥੇ ਜ਼ਿਆਦਾ ਬੰਦੇ ਸੀ ਉੱਥੇ ਆ ਕੇ ਉਹ ਆਪਣੇ ਸੁੱਟ ਕੇ ਜਾਂਦਾ ਸੀ ਗੋਲੇ। ਹੁਣ ਵੇਖੋ, ਇੱਕ ਪਤੰਗ ਦੇ ਨਾਲ ਵੀਰਾਂ ਨੇ ਉਹ ਜਿਹੜਾ ਸੀਗਾ ਡਰੋਨ ਹੀ ਥੱਲੇ ਸੁੱਟ ਲਿਆ। ਇਹ ਬੜੀ ਵੱਡੀ ਮੋਰਚੇ ਦੀ ਪ੍ਰਾਪਤੀ ਆ। ਵੇਖੋ ਪ੍ਰਾਪਤੀ ਕੀ ਆ, ਇੱਕ ਸਿਰਫ ਲਾ ਕੇ ਬੋਰੀ, ਜੇ ਗੋਲਾ ਸੁੱਟਦੇ ਤਾਂ ਉਹਦਾ ਇਲਾਜ ਆ ਬੋਰੀ, ਗਿੱਲੀ ਬੋਰੀ, ਅਤੇ ਜੇ ਡਰੋਨ ਸੁੱਟਿਆ ਤਾਂ ਡਰੋਨ ਪਤੰਗ ਦੇ ਨਾਲ ਥੱਲੇ ਲਾ ਲਿਆ। ਇਹ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਵੀ ਇਹਦੀਆਂ ਚੱਲ ਆ, ਇਹਦਾ ਕੁਝ ਨਹੀਂ ਚੱਲਣਾ। ਜਿੰਨੇ ਮਰਜ਼ੀ ਬੰਬ ਚਲਾ ਲਏ, ਇਹੋ ਜਿਹੇ ਤਾਂ 50 ਵਾਰੀ ਪੰਜਾਬ ਨੇ ਵੇਖੇ ਨੇ, ਇਹਨਾਂ ਦਾ ਕੋਈ ਅਸਰ ਨਹੀਂ ਆ। ਹੁਣ ਮੈਨੂੰ ਲੱਗਦਾ ਖਿੱਚ ਗਿਆ, ਲਗਾਤਾਰ 15-20 ਬੰਬ ਚਲਾਤੇ ਆ,
ਬੁਖਲਾੜ ਚ ਆ ਕੇ ਕੀ ਕਰਦੇ ਆ, ਅਜੇ ਬਹੁਤ ਕੁਝ ਕਰਨਗੇ ਯਾਰ। ਇਹ ਤੋਂ ਵੱਡੀ ਚਿੰਤ ਕੀ ਹੋ ਸਕਦੀ ਹੈ? ਇਹਨਾਂ ਦਾ ਡਰੋਨ ਹਾਈ ਟੈਕ ਟੈਕਨੀਕਲ ਕੰਮ ਚੱਲਣ ਦਾ, ਜਿਹੜਾ ਉਹ ਲਾ ਕੇ ਥੱਲੇ ਸੁੱਟ ਲਿਆ ਇੱਕ ਪਤੰਗ ਨੇ ਤੇ ਡੋਰ ਨੇ 10 ਰੁਪਈਆਂ ਦੀ ਚੀਜ਼ ਨੇ, ਘੱਟੋ ਘੱਟ 4-5 ਲੱਖ ਦਾ ਡਰੋਨ ਹੋਣਾ ਤੇ 10 ਰੁਪਈਆਂ ਦੇ ਪਤੰਗ ਨੇ ਥੱਲੇ ਲਾ ਕੇ ਸੁੱਟਤਾ। ਸ਼ਰਮ ਨਾਲ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ। ਆਹ ਨਿਹੱਥੇ ਸਿੰਘਾਂ ਨੇ ਆਹ ਕੁਝ ਕਰਤਾ, ਜੇ ਇਹਨਾਂ ਦੇ ਕੋਲ ਹਥਿਆਰ ਹੋਣ ਤੇ ਸਵੇਰ ਨੂੰ ਦਿੱਲੀ ਜਿੱਤ ਲੈਣ। ਇਹਨਾਂ ਦੇ ਇਹ ਹਾਲਾਤ ਨੇ ਕਿਤੇ ਢੇਮਾ ਦੇ ਨਾਲ ਹੀ ਨਾ ਉਹਨਾਂ ਦੇ ਸਿਰ ਪਾੜ ਵੀ ਆ। ਲੀਡਰ ਦੇਣ ਤਾਂ ਸਹੀ, ਇਹਨਾਂ ਨੂੰ ਤਾਂ 150 ਬੰਦਾ ਪੈ ਗਿਆ, ਉੱਥੋਂ ਉੱਥੇ ਫੜ ਲੂ ਇਹ ਇਹਨਾਂ ਦੇ। ਵੇਖੀ ਬਣ ਹਾਲਾਤ ਕੀ ਬਣਦੇ ਆ, ਇਹਦੇ ਸਿਰਫ ਸਾਡੇ ਲੀਡਰ ਕਹਿੰਦੇ ਸ਼ਾਂਤੀ ਬਣਾ ਕੇ ਰੱਖੋ। ਜੇ ਨੌਜਵਾਨਾਂ 'ਚ ਇੰਨਾ ਜਜ਼ਬਾ ਵੀ ਇੱਕ ਵਾਰੀ ਇਸ਼ਾਰਾ ਦੇ ਦੇਣ, ਇਹ ਹੱਥੋਂ ਹੱਥੀ ਮੈਂ ਕਹਿੰਦਾ ਵੀ 1/2 ਘੰਟੇ ਦਾ ਕੰਮ ਨਹੀਂ ਪਾਰ ਕਰਕੇ ਲਾਂਭੇ ਹੋ ਜਾਣਗੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਹੁਣ ਜਿਹੜੇ ਲੀਡਰ ਨੇ, ਕਿਸਾਨ ਲੀਡਰ, ਉਹ ਥੋੜ੍ਹੀ ਜਿਹੀ ਕਿਤੇ ਢਿੱਲ ਨਹੀਂ ਕਰ ਰਹੇ, ਕਿਉਂਕਿ ਇਸ ਸਮੇਂ ਨੌਜਵਾਨਾਂ ਦਾ ਜੋਸ਼ ਜਿਹੜਾ ਬਹੁਤ ਜ਼ਿਆਦਾ ਵਾ। ਇਹਨਾਂ ਦੇ ਮੀਟਿੰਗਾਂ ਦੇ ਨਾਲ ਪਤਾ ਨਹੀਂ ਕੀ ਹੱਲ ਕੋਈ ਕਰਨਾ ਜਾਂ ਨਹੀਂ ਕਰਨਾ, ਇੰਨੇ ਨੌਜਵਾਨ ਆਏ ਆ ਤਾਂ ਹੁਣ ਤੱਕ ਪਾਰ ਹੋ ਜਾਣਾ ਚਾਹੀਦਾ। ਵੇਖੋ ਆਹ ਸਾਡੇ ਨਾਲ ਵੀਰ ਜੀ ਖੜੇ ਨੇ, ਇਹਨਾਂ ਦੇ ਨੱਕ 'ਤੇ ਸੱਟ ਆ, ਇਹਨਾਂ ਦੀ ਲੱਤ 'ਤੇ ਸੱਟ ਆ। ਇਹਨਾਂ ਦੇ ਜਿਹੜੀ ਸਰਕਾਰ ਆ ਉਹਨਾਂ ਨੇ ਕੱਲ੍ਹ ਜਿਹੜੀ ਅੱਥੂ ਰਸ ਦੇ ਗੋਲੇ, ਫਿਰ ਉਸ ਤੋਂ ਬਾਅਦ ਪਲਾਸਟਿਕ ਦੇ ਵੱਡੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਰਬੜ ਦੀਆਂ ਗੋਲੀਆਂ ਅਤੇ ਇੱਥੋਂ ਤੱਕ ਕਿ ਪੱਕੀਆਂ ਗੋਲੀਆਂ ਇਹਨਾਂ ਨੇ ਚਲਾਈਆਂ ਨੇ, ਜਿਹਦੇ ਖੋਲ ਬਹੁਤ ਸਾਰੇ ਕਿਸਾਨਾਂ ਕੋਲ ਮੌਜੂਦ ਨੇ ਅਤੇ ਪੰਜਾਬ ਸਰਕਾਰ ਨੂੰ ਸੌਂਪੇ ਗਏ ਆ ਵੀ ਸਰਕਾਰ ਇਸ ਘਟੀਆ ਹਰਕਤ ਆ ਗਈ। ਹੁਣ ਤੁਸੀਂ ਵੇਖਿਆ ਵੀ ਡਰੋਨ ਇਹਨਾਂ ਦਾ ਸੁੱਟਿਆ, ਡਰੋਨ ਸੁੱਟਣ ਤੋਂ ਬਾਅਦ ਇਹਨਾਂ ਲਗਾਤਾਰ ਘੱਟੋ ਘੱਟ 25-30 ਬੰਬ ਚਲਾਏ ਨੇ, ਬੁਖਲਾੜ ਦਾ ਨਤੀਜਾ। ਸਾਡੇ ਆਗੂ ਇਸ ਚੀਜ਼ ਤੋਂ ਸੰਜਮ ਲੈ ਰਹੇ ਨੇ ਵੀ ਇਹ ਇਹਨਾਂ ਨੂੰ ਅਕਲ ਆ ਜਾਏ ਵੀ ਅਜੇ ਵੀ ਸਮਝ ਜਾਣ, ਸਾਡੀਆਂ ਮੰਗਾਂ ਮੰਨ ਲੈਣ, ਕਿਉਂਕਿ ਇਹਨਾਂ ਬੁਖਲਾੜ 'ਚ ਆ ਕੇ ਗੋਲੀ ਚਲਾਉਣੀ ਆ। ਜਦੋਂ ਗੋਲੀ ਚਲਾਉਣੀ ਆ ਲੋਕਾਂ ਦਾ ਨੁਕਸਾਨ ਹੋਊਗਾ, ਆਗੂ ਚਾਹੁੰਦੇ ਨੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਸਰਕਾਰ ਇੱਦਾਂ ਹੀ ਮੰਨ ਲਏ। ਪਰ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਵੀ ਇਹ ਪੰਜਾਬ ਦੇ ਸਿੰਘ ਨੇ, ਯੋਧੇ ਨੇ, ਇਹਨਾਂ ਨੂੰ ਅਬਦਾਲੀ ਵਰਗੇ ਨਹੀਂ ਮਾਰ ਸਕੇ, ਮੀਰ ਮੰਨੂ ਵਰਗੇ ਨਹੀਂ ਮਾਰ ਸਕੇ, ਇੰਦਰਾ ਗਾਂਧੀ ਨਹੀਂ ਖਤਮ ਕਰ ਸਕੀ, ਤਾਂ ਹੁਣ ਕੀ ਹੋਊਗਾ? ਸੋ ਤੁਸੀਂ ਦੇਖਿਆ ਕਿ ਬੜੀ ਵੱਡੀ ਪ੍ਰਾਪਤੀ ਆ, ਮੋਰਚੇ ਦੇ ਉੱਤੇ ਐਡਾ ਤਗੜਾ ਕੰਮ ਕਰ ਦਿੱਤਾ ਕਿ ਡਰੋਨ ਦਾ ਪੇਚਾ ਪੈ ਗਿਆ ਪਤੰਗ ਦੇ ਨਾਲ ਅਤੇ ਡਰੋਨ ਜਿਹੜਾ ਉਹ ਹਾਰ ਮੰਨ ਗਿਆ। ਜਿੱਦਾਂ ਇੱਦਾਂ ਕੋਈ ਵੀ ਅਪਡੇਟ ਆਉਂਦਾ ਉੱਦਾਂ ਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਧੰਨਵਾਦ।